12 तरीक आने तो पहला पहला सरकार साड़ियां मंगा मने मसले का हल करे, नहीं तो 12 तरीक तो बाद जिहड़ियां रोड बाकी ने वह भी सड़क बंद हो संघर्ष की प्राप्ति की आप गल कर रहे हैं। सब तो वड्डी तां गल ये है कि अज ये संघर्ष देश लैवल का बन गया। अज 500 जथेबंदियों की हाई पावर कमेटी की मीटिंग हो गई है। उस मीटिंग दे विच ये कहा कि जिहड़ियां सरकार ने अमेंडमेंट्स करन दी सानूं प्रोविजन दित्ती है, प्रपोजल भेजी है, वह एक मत होकर सारे ने रद्द की है कि बिल्कुल लीडर सारे दिल्ली च बैठे ने। मेरा ख्याल है किसी भी स्टेट का लीडर घरे पंजाब के अपने स्टेट नहीं होगा। जो मुखी सारे बंदे दिल्ली बैठे हो उस वेले मगरों लोगों ने बंद कर देना कारपोरेट के हक चा कानून सानू भरम भुलेखों पा के कारपोरेटर के हक के कानून भुगतना चाहिए। असं चाहते थे कि मीटिंग करके इस मीटिंग के उत्तों की जी मीटिंग हुई है उस मीटिंग का असर खत्म हो जाए। साड़ी मीटिंग का सामने आए भी ये तो वो लोग ने जो अमेंडमेंट नहीं चाहते। केंद्र सरकार वालों खेतीबाड़ी संबंधी पास किए गए 3 अध्यादेश जो कि जिन्हां विचों 2 अध्यादेश ने ते 1 जिहड़ी अमेंडमेंट की गई है उस नूं लैके किसान जिहड़े देश भर दे उहनां दे विच रोस पाया जा रहा है ते उह दिल्ली नूं घेर के इस वक्त बैठे हुए ने। ते केंद्र सरकार वालों बेशक 6 वार जिहड़ा वा गलबात करन दा सद्दा जां गलबात करने की कोशिश की गई है लेकिन मसले का अजे तक हल नहीं निकलिया। इस वक्त साढ़े नाल भारतीय किसान यूनियन एकता सिद्धूपुर के नेता सरदार जगजीत सिंह डल्लेवाल मौजूद ने। अमित शाह जी वालों बुलाई गई मीटिंग के मौजूद सन तो उन्होंने जानते हैं कि हुण तक संघर्ष की की प्राप्ति है अगे की जी रूपरेखा वो संघर्ष की की हो। देखो जी संघर्ष की प्राप्ति की आप गल करते हैं सब तो वड्डी तो गल यह है कि अज ये संघर्ष देश लैवल का बन गया। लोगों ने इस गल समझ लिया और इस संघर्ष को अज पूरे भारत के हर वर्ग ने समर्थन दिता है और नाल दी नाल जिहड़ी सरकार साडी किसी अंदोलन में लगातार अखों परोखे करन दी एक तरह की परंपरा सी साडी सरकार की वह टुटी आ गई। अज सरकार चिंतित है और जिस तरह साडी अमित शाह जी साडे गृहमंत्री जी ने मीटिंग की है कल साडे किसान आगुआं दे नाल तां उह इस गल नूं अपने आप एक मतलब साबित करदी है कि सरकार नूं इस गल की चिंता बनी हुई है। अंदोलन देश लैवल का बनता जा रहा है तो यह कोई दो राय नहीं, एक तो जो सरकार जी बहुत चिर तो यह कहती आ रही थी भी ये कानून बहुत वधिया ने बहुत वधिया ने क्रांतिकारी कानून है। अज उस सरकार नूं बैकफुट ते आना पिया और यह कहना पिया मनना पै रहा है भी इहदे विच 9 पॉइंट उन्होंने खुद मतलब पॉइंट आउट किए ने जिन्हें कहते हैं भी ये कानून दे विच आ गलतियां है सरकार मन गई है भी गलतियां है। तो यह मैं कहूँगा कि इस अंदोलन की एक जित है और आने वाले दिनों दे विच असी सरकार नूं जिहड़ी ये कह रहे हैं कि इन्हें वापस लो ये वापस लैने बनते ने और वापस लैने लई मजबूर करांगे। डल्लेवाल जी की तुहाडी जिहड़ी आखरी आ उह मतलब जिहड़ी आ मंग है उह इन्हां नूं कानूनां नूं रद्द कराउणा जां अमेंडमेंट ते भी कोई सहमति बन सकदी है? देखो रद्द कराउणा ते अमेंडमेंट की जिहड़ी गल है उहनूं जिहनूं जेकर गौर नाल समझीए ना ते इन्हां दी अमेंडमेंट हो नहीं सकदी। कानूनन भी जिस कानून दे विच 2-3 गलतियां हो जाण 2-3 अमेंडमेंट कर लिया पैण उह कानून रखणा वैसे ही नहीं। पहली गल। दूजी गल जो कानून के अमेंडमेंट करी दी है ना उदो कानून जिहड़ा मेन भाव है वह बदल जाता है। इस करके कानून एक पासे तो अगर अमेंडमेंट कर देंगे तो दूसरे पासे को नुकसान करना शुरू करेगा। इस करके इस कानून की जिहड़ी लैंग्वेज है जिहड़ी इहदे विच शब्दावली है उहदा एक एक शब्द बड़ा खतरनाक है बहुत सीरियस दिमाग नाल पाया गया। इस करके इहदे विच रद्दी भर भी अगर गलती रहेगी कि किसी तरह की कमजोरी रहेगी सोधा करन दे विच तां इहदा उहदे दा एक शब्द ही किसानां दा नुकसान कर सकदा। इस करके इन्हां कानूनां नूं खत्म करना ही मेन मंग है सरकार नूं चाहीदा। देखो दूजी गल इक होर भी बहुत वड्डी है असीं कहिंदे आ वी इह कानून सरकार कहिंदी तुहाडे वास्ते बणाए ने तुहाडी इनकम वधेगी तुहाडा जीवन पद्धर उच्चा होएगा तुसीं सौखे हो जाओगे और किसान देश दा सहाय ही कट रहा रो रहा है कि सानूं इह इहो जिही लाभ की लोड़ नहीं है ते सानूं इस तरीके दे नाल इनकम वधाउण की नहीं लोड़ इहनूं वापस लो। जे तुहानूं साडी चिंता है जे तुहानूं साडी फिकर है असीं बहुत चिर दे रोंदे आ रहे हैं सरकार दे कोलों 12-13 साल तों पिटदे आ रहे हैं कि डॉक्टर स्वामीनाथन दीआं सिफारशां लागू कर दिओ उहदी रिपोर्ट लागू कर दिओ। ਉਹ ਰਿਪੋਰਟ ਸਰਕਾਰ ਨੇ 2014 ਦੀ ਇਲੈਕਸ਼ਨ ਵੇਲੇ ਵਾਅਦਾ ਕਰਕੇ ਔਰ ਸਰਕਾਰ ਬਣਨ ਤੋਂ ਬਾਅਦ ਉਹ ਰਿਪੋਰਟ ਇਹਨਾਂ ਨੇ ਲਾਗੂ ਨਹੀਂ
ਦਿੱਤੀ ਸੀ ਔਰ ਇੱਥੇ ਆ ਕੇ ਸਾਡੀ ਇਨਕਮ ਵਧਾਉਣ ਵਾਸਤੇ ਨਵੇਂ ਕਾਨੂੰਨ ਲਿਆਉਣ ਦੀ ਗੱਲ ਕਰ ਰਹੇ ਨੇ ਤਾਂ ਇਸ ਕਰਕੇ ਜਿਹੜੀ ਸਰਕਾਰ ਦੀ ਜਿੱਦ ਹੈ ਇੱਕ ਤਰ੍ਹਾਂ ਦੀ ਉਹਨਾਂ ਦੀ ਕਿ ਅਸੀਂ ਇਹਨੂੰ ਇਹ ਕਾਰਪੋਰੇਟ ਦੇ ਹੱਕ 'ਚ ਕਾਨੂੰਨ ਸਾਨੂੰ ਇਹ ਭਰਮ ਭੁਲੇਖਿਆਂ ਦੇ ਵਿੱਚ ਲੋਕਾਂ ਨੂੰ ਪਾ ਕੇ ਕਿ ਕਾਰਪੋਰੇਟਾਂ ਦੇ ਹੱਕ ਦੇ ਵਿੱਚ ਇਸ ਕਾਨੂੰਨ ਨੂੰ ਭੁਗਤਾਉਣਾ ਚਾਹੁੰਦੀ ਹੈ ਸਰਕਾਰ ਇਸ ਕਰਕੇ ਸਾਡੀ ਇਸ ਗੱਲ ਦਾ ਹੈ ਕਿ ਅਸੀਂ ਕਿਸੇ ਵੀ ਤਰੀਕੇ ਦੇ ਨਾਲ ਇਹਦੀ ਅਮੈਂਡਮੈਂਟ ਦੀ ਕੋਈ ਲੋੜ ਨਹੀਂ ਇਹ ਰੱਦ ਹੋਣੇ ਬਣਦੇ ਨੇ ਸਰਕਾਰ ਨੂੰ ਰੱਦ ਢਿੱਲੇਵਾਲ ਜੀ ਹੁਣ ਤੱਕ ਜਿਹੜੇ ਆ ਇਹ ਸਰਕਾਰ ਜਿਹੜੀ ਆ ਇਸ ਸੰਬੰਧੀ ਕੋਈ ਜਿਹੜਾ ਸਪਸ਼ਟ ਜਿਹੜਾ ਵਾ ਉਹ ਫੈਸਲਾ ਨਹੀਂ ਲੈ ਸਕੀ ਇਸ ਪਿੱਛੇ ਕੀ ਸਮਝੇ ਜੇ ਸਰਕਾਰ ਦੀ ਜਿਹੜੀ ਅਹਿਮ ਦੀ ਲੜਾਈ ਹੈ ਤੇ ਜੇਕਰ ਇਹ ਨਹੀਂ ਸਰਕਾਰ ਕਿਸੇ ਬੰਨੇ ਗੱਲ ਲਾਉਂਦੀ ਤਾਂ ਹੋਰਨਾਂ ਸਟੇਟਾਂ ਤੱਕ ਵੀ ਇਸ ਸੰਘਰਸ਼ ਨੂੰ ਲੈ ਕੇ ਜਾਓਗੇ ਜਿੱਦਾਂ ਹਰਿਆਣਾ ਸਮਰਥਨ ਦੇ ਰਿਹਾ ਇੱਥੇ ਇੱਕ ਗੱਲ ਤੁਸੀਂ ਕਲੀਅਰ ਕਰੋ ਕਿ ਉਹ ਇਕੱਲਾ ਹਰਿਆਣਾ ਸਮਰਥਨ ਨਹੀਂ ਦੇ ਰਿਹਾ ਇੱਧਰ ਤੁਸੀਂ ਪਲਵਲ ਬਾਰਡਰ ਤੇ ਜਾ ਕੇ ਦੇਖੋ ਪਲਵਲ ਬਾਰਡਰ ਨੂੰ ਜੇਕਰ ਸੀਲ ਕੀਤਾ ਹੈ ਤਾਂ ਮੱਧ ਪ੍ਰਦੇਸ਼ ਦੇ ਕਿਸਾਨ ਨੇ ਆ ਕੇ ਸੀਲ ਕੀਤਾ ਹੋਇਆ ਹੈ ਇੱਧਰਲੇ ਪਾਸੇ ਸਾਡਾ ਜਿਹੜਾ ਗਾਜ਼ੀਪੁਰ ਹੈ ਉੱਥੇ ਸਾਡੇ ਰਾਜਸਥਾਨ ਅਤੇ ਉੱਤਰਾਖੰਡ ਦੇ ਕਿਸਾਨ ਆ ਕੇ ਮਤਲਬ ਉਹਨੂੰ ਬੰਦ ਕਰੀ ਬੈਠੇ ਜਾ ਸਕਦੇ ਯੂਪੀ ਦੇ ਉੱਤਰਾਖੰਡ ਦੇ ਕਿਸਾਨ ਤਾਂ ਇਹਦਾ ਮਤਲਬ ਇਹ ਨਹੀਂ ਕੱਢਿਆ ਜਾ ਸਕਦਾ ਕਿ ਕੇਵਲ ਪੰਜਾਬ ਅਤੇ ਹਰਿਆਣੇ ਤੋਂ ਬੋਲਣਾ ਹੈ ਸਾਰੀਆਂ ਸਟੇਟਾਂ ਦੇ ਵਿੱਚੋਂ ਅੰਦੋਲਨ ਉੱਠਿਆ ਹੋਇਆ ਕੇਰਲਾ ਦੇ ਕਿਸਾਨ ਆਏ ਹੋਏ ਨੇ ਅਯਾ ਕੰਨੂ ਜੀ ਕਰਨਾਟਕਾ ਤੋਂ ਆਏ ਨੇ ਪਰਸੋਂ ਦੀ ਦੇ ਉਹ ਜਦੋਂ ਜਹਾਜ਼ ਤੋਂ ਉਤਰੇ ਨੇ ਉਦੋਂ ਦੀ ਸਾਰੀ ਦਿੱਲੀ ਸਰਕਾਰ ਉਹਨਾਂ ਦੇ ਮਗਰ ਲੱਗੀ ਹੋਈ ਹੈ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਰੈਸਟ ਕੀਤਾ ਜਾ ਸਕੇ ਤੂੰ ਇਹ ਅੰਦੋਲਨ ਕੇਵਲ ਸਾਡਾ ਪੰਜਾਬ ਦਾ ਜਾਂ ਹਰਿਆਣੇ ਦਾ ਨਹੀਂ ਰਹਾ ਇਹ ਸਾਰੇ ਪੂਰੇ ਦੇਸ਼ ਦਾ ਬਣ ਚੁੱਕਿਆ ਔਰ ਦੇਸ਼ਾਂ ਵਿਦੇਸ਼ਾਂ ਤੋਂ ਇਹਨੂੰ ਸਮਰਥਨ ਵੀ ਮਿਲ ਰਿਹਾ ਤੇ ਤੁਸੀਂ ਦੇਖ ਲਓ ਕੱਲ੍ਹ ਜਿਹੜਾ ਜਾਮ ਬੰਦ ਹੋਇਆ ਇਹਨੂੰ ਆਪਾਂ ਕਿਵੇਂ ਮੰਨਾਂਗੇ ਵੀ ਇਕੱਲੇ ਹਰਿਆਣੇ ਦਾ ਇਹ ਬੰਦ ਹੈ ਅਸੀਂ ਕਿਸੇ ਨੂੰ ਫੋਰਸਿਵਲੀ ਕਿਸੇ ਨੂੰ ਨਹੀਂ ਕਿਹਾ ਬੰਦ ਕਰੋ ਲੋਕਾਂ ਨੇ ਆਪਣੇ ਆਪ ਸਮਰਥਨ ਦਿੱਤਾ ਔਰ ਬਹੁਤ ਵਧੀਆ ਢੰਗ ਦੇ ਨਾਲ ਉਤਸ਼ਾਹਤਮਈ ਲੀਡਰ ਸਾਰੇ ਦਿੱਲੀ 'ਚ ਬੈਠੇ ਨੇ ਮੇਰਾ ਖਿਆਲ ਹੈ ਕਿਸੇ ਵੀ ਸਟੇਟ ਦਾ ਲੀਡਰ ਘਰੇ ਪਿੰਡ ਪੰਜਾਬ ਦੇ ਆਪਦੇ ਸਟੇਟ 'ਚ ਨਹੀਂ ਹੋਊਗਾ ਜਦੋਂ ਮੁਖੀ ਸਾਰੇ ਬੰਦੇ ਦਿੱਲੀ ਬੈਠੇ ਹੋਣ ਉਸ ਵੇਲੇ ਮਗਰੋਂ ਲੋਕਾਂ ਨੇ ਬੰਦ ਕਰ ਦੇਣਾ ਅਤੇ ਬੰਦ ਕਰਕੇ ਕਿਤੇ ਕਿਸੇ ਤਰ੍ਹਾਂ ਦੀ ਕੋਈ ਮਾੜੀ ਘਟਨਾ ਨਾ ਵਾਪਰਨੀ ਇਹ ਲੋਕ ਆਪਦੀ ਇਸ ਗੱਲ ਦੀ ਜ਼ਿੰਮੇਵਾਰੀ ਚੱਕ ਚੁੱਕੇ ਨੇ ਜ਼ਿੰਮੇਵਾਰੀ ਸਮਝ ਰਹੇ ਨੇ ਔਰ ਜ਼ਿੰਮੇਵਾਰੀ ਸਮਝਣਾ ਪੂਰੀ ਤਰ੍ਹਾਂ ਸ਼ਾਂਤਮਈ ਢੰਗ ਦੇ ਨਾਲ ਇਹਨੂੰ ਬੰਦ ਨੂੰ ਉਹਨਾਂ ਨੇ ਸਮਰਥਨ ਦਿੱਤਾ ਲੋਕਾਂ ਨੇ ਔਰ ਇਹਦਾ ਪੂਰੇ ਦੇਸ਼ ਦਾ ਅੰਦੋਲਨ ਬਣ ਚੁੱਕਿਆ ਇਹ ਇਕੱਲੇ ਪੰਜਾਬ ਦਾ ਅੰਦੋਲਨ ਨਹੀਂ ਰਿਹਾ ਢਿੱਲੇਵਾਲ ਜੀ ਹੁਣ ਗੱਲਬਾਤ ਸ਼ੁਰੂ ਹੋਣ ਦੀ ਕੋਈ ਸੰਭਾਵਨਾ ਹੈ ਕਿ ਜਾਂ ਸੰਘਰਸ਼ ਦਾ ਕੋਈ ਰੂਪ ਰੇਖਾ ਜਿਹੜੀ ਉਹ ਬਦਲੀ ਜਾਊਗੀ ਦੇਖੋ ਇਹ ਤੇ ਸਰਕਾਰ ਦੀ ਮਰਜ਼ੀ ਹੈ ਅਸੀਂ ਇਹ ਗੱਲ ਅੱਜ ਮੀਟਿੰਗ ਵਿੱਚ ਪਾਸ ਹੋਇਆ ਕਿ ਜਿਹੜੀ ਤਰੀਕ ਦਿੱਤੀ ਹੈ ਸਰਕਾਰ ਨੂੰ ਕਿ ਅਸੀਂ 12 ਤਰੀਕ ਤੋਂ ਬਾਅਦ ਇਹਨਾਂ ਦੀ ਜਿਹੜੀ ਬਾਕੀ ਰੋਡਜ਼ ਨੇ ਉਹ ਵੀ ਅਸੀਂ ਜਾਮ ਕਰਾਂਗੇ ਪਰ ਅਸੀਂ ਰਿਕੁਐਸਟ ਕਰਾਂਗੇ ਆਪ ਜੀ ਦੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਦੇਖੋ ਦਿੱਲੀ ਦੀ ਜਨਤਾ ਦਾ ਕੋਈ ਕਸੂਰ ਨਹੀਂ ਸਰਕਾਰ ਬੈਠੀ ਹੈ ਅਤੇ ਸਾਡੀ ਮਜਬੂਰੀ ਹੈ ਦਿੱਲੀ ਦੇ ਵਿੱਚ ਆਉਣਾ ਸਰਕਾਰ ਸਾਨੂੰ ਦਿੱਲੀ ਦੇ ਵਿੱਚ ਐਂਟਰ ਨਹੀਂ ਸੀ ਕਰਨ ਦਿੰਦੀ ਸੜਕਾਂ 'ਤੇ ਬੈਠਣਾ ਪੈ ਗਿਆ ਕਿਸਾਨਾਂ ਨੂੰ ਰਸਤਾ ਖੁੱਲ੍ਹਾ ਹੈ ਅਜੇ ਕੁਛ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਦਿੱਲੀ ਦੇ ਲੋਕਾਂ ਨੂੰ ਮਿਲ ਰਿਹਾ ਬਹੁਤ ਚੰਗੀ ਗੱਲ ਹੈ ਦਿੱਲੀ ਦੇ ਲੋਕਾਂ ਦਾ ਕਸੂਰ ਕੋਈ ਨਹੀਂ ਲੇਕਿਨ ਜੇਕਰ ਸਰਕਾਰ ਸਾਨੂੰ ਮਜਬੂਰ ਕਰੇਗੀ ਅਸੀਂ ਬੇਨਤੀ ਕਰਾਂਗੇ ਕਿ 12 ਤਰੀਕ ਆਉਣ ਤੋਂ ਪਹਿਲਾਂ ਸਰਕਾਰ ਸਾਡੀਆਂ ਮੰਗਾਂ ਮੰਨੇ ਮਸਲੇ ਦਾ ਹੱਲ ਕਰੇ ਨਹੀਂ ਤਾਂ 12 ਤਰੀਕ ਤੋਂ ਬਾਅਦ ਜਿਹੜੀਆਂ ਰੋਡਜ਼ ਬਾਕੀ ਨੇ ਉਹ ਵੀ ਸੜਕਾਂ ਬੰਦ ਹੋਣਗੀਆਂ ਤਾਂ ਫਿਰ ਉਹ ਜਿਹੜੇ ਲੋਕਾਂ ਨੂੰ ਤਕਲੀਫ ਹੋਣੀ ਹੈ ਉਹ ਸਮਝੇ ਕਿ ਸਾਡੀ ਜ਼ਿੰਮੇਵਾਰੀ ਨਹੀਂ ਹੋਏਗੀ ਉਹ ਸਰਕਾਰ ਦੀ ਜ਼ਿੰਮੇਵਾਰੀ ਹੋਊਗੀ ਉਹ ਰੋਡਾਂ ਸਰਕਾਰ ਜਦੋਂ ਸਾਡੇ ਕੋਲ ਬੰਦ ਕਰਵਾਊਗੀ ਸਾਡੀ ਕੋਈ ਮਨਸ਼ਾ ਨਹੀਂ ਸੀ ਉਹਨਾਂ ਰੋਡਾਂ ਨੂੰ ਜਾਮ ਕਰਨ ਦੀ ਸਾਡੀ ਮਨਸ਼ਾ ਸੀਗੀ ਕਿ ਲੋਕ ਵਿਚਾਰਿਆਂ ਦਾ ਕੋਈ ਕਸੂਰ ਨਹੀਂ ਜਨਤਾ ਤੋਂ ਸਾਨੂੰ ਸਹਿਯੋਗ ਮਿਲ ਰਿਹਾ ਜੇ ਇਸੇ ਦਿੱਲੀ ਦੇ ਵਿੱਚੋਂ ਵੱਡੀ ਪੱਧਰ ਦੇ ਉੱਤੇ ਸਾਨੂੰ ਸਹਿਯੋਗ ਮਿਲ ਰਿਹਾ ਸਾਡੇ ਕੋਲ ਬੀਬੀਆਂ ਵਿਚਾਰੀਆਂ ਖਾਣ ਪੀਣ ਦਾ ਸਮਾਨ ਲੈ ਕੇ ਆਉਂਦੀਆਂ ਨੇ ਅਤੇ ਅਸੀਂ ਸੋਚਦੀਆਂ ਵੀ ਜਿਹੜੇ ਸਾਨੂੰ ਰੋਟੀ ਪੈਦਾ ਕਰਕੇ ਦਿੰਦੇ ਨੇ ਉਹ ਕਿਤੇ ਤੜਕੇ ਤੜਕੇ ਚਾਹ ਕੰਨੀ ਉਹਨਾਂ ਬੈਠੇ ਹੋਣ ਕਿਤੇ ਤੜਕੇ ਤੜਕੇ ਉਹਨਾਂ ਨੇ ਮਤਲਬ ਰੋਟੀ ਰਾਟੀ ਤਿਆਰ ਨਾ ਹੋਈ ਹੋਵੇ ਕੁਛ ਨਾ ਕੁਛ ਖਾਣ ਨੂੰ ਲੈ ਕੇ ਜਾਈਏ ਬਿਸਕੁਟ ਲੈ ਕੇ ਜਾਈਏ ਰਸ ਲੈ ਕੇ ਜਾਈਏ ਉਹ ਸਾਡੇ ਕੋਲ ਸਾਰੀਆਂ ਬੀਬੀਆਂ ਆ ਰਹੀਆਂ ਨੇ ਤਾਂ ਉਹ ਸਾਨੂੰ ਸਮਰਥਨ ਮਿਲ ਰਿਹਾ ਦਿੱਲੀ ਵਾਲੇ ਲੋਕਾਂ ਦਾ ਢਿੱਲੇਵਾਲ ਜੀ ਇੱਕ ਚਰਚਾ ਆਮ ਇਹ ਜਿਹੜੀ ਆ ਕਿਸਾਨਾਂ ਦੇ ਵਿੱਚ ਵੀ ਬੜੀ ਤੇਜ਼ੀ ਨਾਲ ਫੈਲਾਈ ਜਾ ਰਹੀ ਜਾਂ ਫੈਲ ਰਹੀ ਆ ਕਿ ਸਰਕਾਰ ਜਿਹੜੀ ਆ ਕੇਂਦਰ ਸਰਕਾਰ ਉਹ ਜਿਹੜੇ ਕਿਸਾਨ ਯੂਨੀਅਨਾਂ ਦੇ ਕੁਝ ਕੁਝ ਨੁਮਾਇੰਦਿਆਂ ਨੂੰ ਵੱਖੋ ਵੱਖ ਸੱਦ ਕੇ ਤੇ ਇਹ ਸੰਦੇਸ਼ ਦੇਣਾ ਚਾਹੁੰਦੀ ਆ ਕਿ ਕੁਝ ਹਿੱਸਾ ਜਿਹੜਾ ਵਾ ਉਹ ਅਮੈਂਡਮੈਂਟਸ ਮੰਨਣ ਲਈ ਤਿਆਰ ਹੈ ਜਦਕਿ ਕੁਝ ਹਿੱਸਾ ਜਿਹੜਾ ਉਹ ਇਸ ਗੱਲ ਲਈ ਅੜਿਆ ਬੈਠਾ ਕਿ ਕਾਨੂੰਨ ਰੱਦ ਕੀਤੇ ਜਾਣ ਕਿ ਇਸ ਵਕਤ ਸਾਰੀਆਂ ਯੂਨੀਅਨ ਜਿਹੜੀਆਂ ਇੱਕ ਮਤ ਨੇ ਦੇਖੋ ਇਹ ਮੈਂ ਸਪਸ਼ਟ ਕਰਾਂਗਾ ਟੋਟਲ ਜਥੇਬੰਦੀਆਂ ਅੱਜ ਇੱਕ ਜੁੱਟ ਨੇ ਅੱਜ 500 ਜਥੇਬੰਦੀਆਂ ਦੀ ਹਾਈ ਪਾਵਰ ਕਮੇਟੀ ਦੀ ਮੀਟਿੰਗ ਹੋ ਕੇ ਹਟੀ ਹੈ ਉਸ ਮੀਟਿੰਗ ਦੇ ਵਿੱਚ ਇਹ ਕਿਹਾ ਕਿ ਜਿਹੜੀਆਂ ਸਰਕਾਰ ਨੇ ਅਮੈਂਡਮੈਂਟਸ ਕਰਨ ਦੀ ਸਾਨੂੰ ਪ੍ਰੋਵੀਜ਼ਨ ਦਿੱਤੀ ਹੈ ਪ੍ਰਪੋਜ਼ਲ ਭੇਜੀ ਹੈ ਉਹ ਇੱਕ ਮਤ ਹੋ ਕੇ ਸਾਰਿਆਂ ਨੇ ਰੱਦ ਕੀਤੀ ਹੈ ਕਿ ਬਿਲਕੁਲ ਸਾਨੂੰ ਕਰਵਾਉਣੀ ਹੈ ਤਾਂ ਇਹ ਕਿਵੇਂ ਕਹਾਂਗੇ ਵੀ ਕੁਝ ਜਥੇਬੰਦੀਆਂ ਅਮੈਂਡਮੈਂਟ ਵਾਸਤੇ ਤਿਆਰ ਨੇ ਕੋਈ ਜਥੇਬੰਦੀ ਅਮੈਂਡਮੈਂਟ ਵਾਸਤੇ ਤਿਆਰ ਨਹੀਂ ਇਹ ਤੇ ਸਾਨੂੰ ਮੀਡੀਆ ਮੈਂ ਬੇਨਤੀ ਕਰੂੰਗਾ ਮੇਰੇ ਮੀਡੀਆ ਵਾਲੇ ਵੀਰਾਂ ਨੂੰ ਤੁਸੀਂ ਆਪਦਾ ਸਹੀ ਜ਼ਿੰਮੇਵਾਰੀ ਨਿਭਾਓ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਸੱਤ ਲੋਕਾਂ ਤੱਕ ਲੈ ਕੇ ਜਾਣਾ ਸੱਤ ਨੂੰ ਲੈ ਕੇ ਜਾਓ ਅੰਦੋਲਨ ਉੱਠਿਆ ਹੋਇਆ ਹੈ
ਤੁਹਾਡੇ ਇਸ ਤਰ੍ਹਾਂ ਦੇ ਪ੍ਰਚਾਰ ਦੇ ਨਾਲ ਅੰਦੋਲਨ ਨੇ ਰੁਕਣਾ ਨਹੀਂ, ਅੰਦੋਲਨ ਨੇ ਹੋਰ ਤਕੜਾ ਹੋਣਾ, ਹੋਰ ਵੱਡਾ ਹੋਣਾ ਹੈ। ਜਿਹੜੀ ਇਹ ਕੱਲ੍ਹ ਦੀ ਖਬਰ ਚੱਲੀ ਹੈ ਕਿ ਉਹ ਜਥੇਬੰਦੀਆਂ ਜਾ ਰਹੀਆਂ ਜਿਹੜੀਆਂ ਮਤਲਬ ਸੋਧ ਕਰਨ ਦੇ ਹੱਕ 'ਚ ਨੇ, ਹੁਣ ਇਸ ਗੱਲ ਨੂੰ ਸਮਝੋ ਜੀ। ਸਾਡੇ ਵਿੱਚ ਦੇਸ਼ ਲੈਵਲ 'ਤੇ ਜਿਹੜੀ ਰਾਸ਼ਟਰੀ ਆਪਣਾ ਸੰਯੁਕਤ ਕਿਸਾਨ ਮੋਰਚਾ, ਉਹਦੇ ਚਾਰ ਆਗੂ ਨੇ ਸਾਡੇ ਵਿੱਚ, ਪੰਜ ਅਹੁਦੇਦਾਰਾਂ ਦੀ ਕਮੇਟੀ ਬਣੀ ਹੈ ਜਿਹਦੇ ਵਿੱਚੋਂ ਚਾਰ ਆਗੂ ਸਾਡੇ ਨਾਲ ਨੇ ਕੱਲ੍ਹ। ਫਿਰ ਇਹਨੂੰ ਕਿਵੇਂ ਕਹਾਂਗੇ ਵੀ ਮਤਲਬ ਇਹ ਇਕੱਲੇ ਪੰਜਾਬ ਦਾ ਜਾਂ ਹਰਿਆਣੇ ਦਾ ਰਹੇ? ਅਗਲੀ ਗੱਲ, ਅਸੀਂ ਗਏ ਹਾਂ, ਸਾਡੀਆਂ ਪੰਜਾਬ ਦੀਆਂ 30 ਜਥੇਬੰਦੀਆਂ ਦੀ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚੋਂ ਫੈਸਲਾ ਲਿਆ ਗਿਆ, ਫੈਸਲੇ ਦੇ ਵਿੱਚ ਇਹ ਹੋਇਆ ਕਿ ਸਾਨੂੰ ਇਹ ਮੀਟਿੰਗ ਕਰਨੀ ਚਾਹੀਦੀ। ਕਿਉਂ ਕਰਨੀ ਚਾਹੀਦੀ ਉਹ ਵੀ ਸਮਝ ਲਿਓ। ਸਰਕਾਰ ਇਸ ਅੰਦੋਲਨ ਨੂੰ ਹੋਰ ਰੂਪ ਦੇਣਾ ਚਾਹੁੰਦੀ ਹੈ। ਸਰਕਾਰ ਦੇ ਨੇ ਕਈ ਤਰ੍ਹਾਂ ਜਥੇਬੰਦੀਆਂ, ਫਰਜ਼ੀ ਜਥੇਬੰਦੀਆਂ ਪੈਦਾ ਕਰਕੇ ਇੱਕ ਦੋ ਦਿਨ ਪਹਿਲਾਂ ਬਹਾਨਾ ਬਣਾ ਕੇ ਇੱਕ ਤਰੀਕਾ ਵਰਤ ਕੇ ਪ੍ਰੋਪਰ ਸਿਸਟਮ ਦੇ ਰਾਹੀਂ ਸਾਡੇ ਐਗਰੀਕਲਚਰ ਮਿਨਿਸਟਰ ਨੂੰ ਮਿਲੀਆਂ। ਉੱਥੇ ਉਹਨਾਂ ਨੇ ਦਿੱਤਾ ਵੀ ਸਾਨੂੰ ਇਹ ਕਾਨੂੰਨ ਬਹੁਤ ਚੰਗੇ ਨੇ। ਤਾਂ ਉਹਨਾਂ ਹਾਲਾਤਾਂ ਦੇ ਵਿੱਚ ਅਸੀਂ ਸਮਝਦੇ ਸੀ ਕਿ ਸਰਕਾਰ ਜਿਹੜੀ ਸ਼ਾਤਰਾਨਾ ਢੰਗ ਦੇ ਨਾਲ ਚਾਲਾਂ ਚੱਲਣ ਦੇ ਵਿੱਚ ਮਾਹਰ ਹੈ, ਉਹ ਇੱਥੇ ਚਾਲ ਚੱਲ ਸਕਦੀ ਹੈ ਕਿ ਇਹਨਾਂ ਨੂੰ ਸੱਦ ਕੇ ਜੀ ਅਸੀਂ ਸਾਡੇ ਕੋਲ ਜੀ ਆਹ 20 ਜਥੇਬੰਦੀਆਂ ਆਈਆਂ, 30 ਜਥੇਬੰਦੀਆਂ ਆਈਆਂ, ਇਹਨਾਂ ਨਾਲ ਸਾਡੀ ਗੱਲਬਾਤ ਹੋ ਗਈ, ਅਸੀਂ ਆਹਾ ਸਰਕਾਰ ਚਾਹੁੰਦੀ ਹੈ ਵੀ ਅਸੀਂ ਅਮੈਂਡਮੈਂਟ ਕਰ ਦਈਏ, ਉਹਨਾਂ ਦਾ ਬਹਾਨਾ ਲੈ ਕੇ ਉਹਨਾਂ ਦੇ ਨਾਂ 'ਤੇ ਅਮੈਂਡਮੈਂਟ ਕਰ ਦਿੰਦੀ ਹੈ। ਤਾਂ ਸਾਡਾ ਅੰਦੋਲਨ ਵੀ ਸੱਚਾਨਾਸ਼ ਕਰਤਾ ਨਾ। ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇਹ ਮੀਟਿੰਗ ਕਰਕੇ ਇਸ ਮੀਟਿੰਗ ਦੇ ਉੱਤੋਂ ਦੀ ਜਿਹੜੀ ਉਹ ਮੀਟਿੰਗ ਹੋਈ ਹੈ ਉਸ ਮੀਟਿੰਗ ਦਾ ਅਸਰ ਖਤਮ ਹੋ ਜਾਵੇ, ਸਾਡੀ ਮੀਟਿੰਗ ਦਾ ਸਾਹਮਣੇ ਆਵੇ ਵੀ ਇਹ ਤਾਂ ਉਹ ਲੋਕ ਨੇ ਜਿਹੜੇ ਅਮੈਂਡਮੈਂਟ ਨਹੀਂ ਚਾਹੁੰਦੇ। ਤਾਂ ਉਹ ਪ੍ਰੈਸ ਨੇ ਦੇਖੋ ਕਿੰਨਾ ਕਿਹੜੇ ਢੰਗ ਨਾਲ ਚਲਾਇਆ ਉਹਨੂੰ ਵੀ ਇਹ ਤਾਂ ਜੀ ਉਹ ਲੋਕ ਕਹੇ ਨੇ ਜਿਹੜੇ ਅਮੈਂਡਮੈਂਟ ਚਾਹੁੰਦੇ ਨੇ, ਹਾਲਾਂਕਿ ਕੋਈ ਅਮੈਂਡਮੈਂਟ ਨਹੀਂ ਚਾਹੁੰਦੇ। ਰਾਤ ਨੂੰ ਜਦੋਂ ਅਸੀਂ ਉੱਠ ਕੇ ਆਏ ਹਾਂ ਅਸੀਂ ਗੱਲ ਹੀ ਸਾਡੀ ਖਤਮ ਇਸ ਗੱਲ 'ਤੇ ਹੋਈ ਹੈ ਕਿ ਬਿਲਕੁਲ ਅਮੈਂਡਮੈਂਟ ਨਹੀਂ, ਅਸੀਂ ਇੱਕੋ ਹੀ ਗੱਲ ਦੀ ਸਾਡੀ ਮੰਗ ਹੈ ਕਿ ਇਹ ਜਿਹੜੇ ਪੀਸ ਨੇ ਆਪਣੇ ਤੁਹਾਡੇ ਕਾਨੂੰਨ ਨੇ ਅਤੇ ਰਿਪੀਟ ਕੀਤੇ ਜਾਣ। ਦਸਵਾਲ ਜੀ ਇੱਕ ਆਖਰੀ ਸਵਾਲ, ਟਕੈਤ ਜੀ ਅਤੇ ਉਹਨਾਂ ਦੇ ਸਾਥੀਆਂ ਨੂੰ ਮਤਲਬ ਇੱਕੇ ਸਰੂਪ ਨਾਲ ਦੇਖਦੇ ਜੇ ਉਹ ਇਸ ਵਕਤ ਪੂਰੀ ਤਰ੍ਹਾਂ ਨਾਲ ਨੇ ਕਿਸਾਨ ਜਥੇਬੰਦੀਆਂ? ਦੇਖੋ ਉਹਨਾਂ ਦੀ ਵੱਖਰੀ ਸੰਗਠਨ ਹੈ, ਸੰਯੁਕਤ ਕਿਸਾਨ ਮੋਰਚੇ ਦਾ ਉਹ ਪਾਰਟ ਨਹੀਂ ਹੈ, ਲੇਕਿਨ ਜਦੋਂ ਸਾਡਾ ਅੰਦੋਲਨ ਸ਼ੁਰੂ ਹੋਇਆ ਉਹ ਸਾਡੇ ਵਿੱਚ ਆਏ ਨੇ, ਉਹਨਾਂ ਨੇ ਆ ਕੇ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ ਹੈ। ਉਹ ਪ੍ਰੋਟੈਸਟ ਕਰਨ ਤੋਂ ਬਾਅਦ ਅਸੀਂ ਉਹਨਾਂ ਨਾਲ ਬੇਨਤੀ ਕੀਤੀ, ਜਾ ਕੇ ਮਿਲੇ ਹਾਂ, ਮੇਰੀ ਗੱਲ ਹੋਈ ਹੈ। ਗੱਲ ਹੋਣ ਤੋਂ ਬਾਅਦ ਉਹਨਾਂ ਨੇ ਕਿਹਾ, ਉਹਨਾਂ ਨੇ ਮਿਲਣ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਪਹਿਲਕਦਮੀ ਹੈ ਉਹ ਇਹ ਦੇਖੋ ਸਾਡੇ ਨਾਲ ਮੀਟਿੰਗ ਹੋਈ ਸਰਕਾਰ ਦੀ, ਸਾਡੇ ਨਾਲ ਮੀਟਿੰਗ ਤੋਂ ਬਾਅਦ ਉਸ ਤੋਂ ਕੁਝ ਸਮਾਂ ਬਾਅਦ ਰਕੇਸ਼ ਟਕੈਤ ਨਾਲ ਮੀਟਿੰਗ ਕੀਤੀ ਸਰਕਾਰ ਨੂੰ। ਜਿਸ ਵੇਲੇ ਰਕੇਸ਼ ਟਕੈਤ ਨਾਲ ਮੀਟਿੰਗ ਕੀਤੀ ਹੈ ਤਾਂ ਰਕੇਸ਼ ਟਕੈਤ ਨੇ ਸਰਕਾਰ ਨੂੰ ਉੱਥੇ ਇਹ ਗੱਲ ਆਖੀ ਹੈ ਕਿ ਜਿਹੜੇ ਸਿੰਘੂ ਬਾਰਡਰ 'ਤੇ ਬੈਠੀਆਂ ਜਥੇਬੰਦੀਆਂ ਫੈਸਲਾ ਕਰਨਗੀਆਂ, ਮੈਂ ਉਹਨਾਂ ਦੇ ਨਾਲ। ਤਾਂ ਇਸ ਗੱਲ ਤੋਂ ਫਿਰ ਅਸੀਂ ਵੀ ਮਹਿਸੂਸ ਕੀਤਾ ਵੀ ਜੋ ਇਹ ਕਹਿ ਰਹੇ ਨੇ ਤਾਂ ਸਾਨੂੰ ਜਾ ਕੇ ਉਹਨਾਂ ਨਾਲ ਗੱਲਬਾਤ ਕਰਕੇ ਇਕਜੁੱਟ ਹੋ ਕੇ ਗੱਲ ਕਰਨੀ ਚਾਹੀਦੀ ਹੈ, ਫਿਰ ਇਕੱਲੇ ਇਕੱਲੇ ਨਾਲ ਮੀਟਿੰਗ ਕਿਉਂ ਹੋਵੇ? ਤਾਂ ਇਸ ਵੇਲੇ ਉਹ ਸਾਡਾ ਪਾਰਟ ਨੇ, ਮੈਨੂੰ ਨਹੀਂ ਲੱਗਦਾ ਗਾ ਵੀ ਕਿਸੇ ਤਰ੍ਹਾਂ ਦੀ ਕੋਈ ਪਿਛਲੇ ਸਮੇਂ ਦੇ ਵਿੱਚ ਕੀ ਰਿਹਾ ਵੀ ਗੱਲ ਨਹੀਂ ਕਹਿ ਸਕਦਾ, ਲੇਕਿਨ ਅੱਜ ਉਹ ਪੂਰੀ ਤਰ੍ਹਾਂ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਔਰ MSP ਲੈਣ ਦੇ ਕਾਨੂੰਨ ਦੇ ਉੱਤੇ ਇਹਦੇ 'ਤੇ ਪੂਰੀ ਤਰ੍ਹਾਂ ਦ੍ਰਿੜਤਾ ਦੇ ਨਾਲ ਸਾਡੇ ਨਾਲ ਲੜ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਰਿਜ਼ਲਟ ਲੈ ਕੇ ਆਉਣਗੇ। ਇਹ ਸਨ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਦਾ ਸਪਸ਼ਟ ਤੌਰ 'ਤੇ ਕਹਿਣਾ ਹੈ ਕਿ ਇਸ ਵਕਤ ਸਾਰੀਆਂ ਕਿਸਾਨ ਜਥੇਬੰਦੀਆਂ ਇਸ ਉੱਤੇ ਦ੍ਰਿੜ ਨੇ ਕਿ ਇਹਨਾਂ ਕਾਨੂੰਨਾਂ ਨੂੰ ਜਿਨ੍ਹਾਂ ਨੂੰ ਉਹ ਕਾਲੇ ਕਾਨੂੰਨ ਦਾ ਨਾਮ ਦਿੰਦੇ ਨੇ ਉਹਨਾਂ ਨੂੰ ਰੱਦ ਕਰਵਾ ਕੇ ਹੀ ਸਾਹ ਲੈਣਗੇ। ਦਿੱਲੀ ਤੋਂ ਗਰਾਊਂਡ ਰਿਪੋਰਟਸ TV ਨਿਊਜ਼ ਇੰਡੀਆ ਲਈ ਕੈਮਰਾਮੈਨ ਅਮਰਗੌਰ ਸਿੰਘ ਭਗਵਾਨਪੁਰਾ ਦੇ ਨਾਲ ਪਿਸ਼ੌਰਾ ਸਿੰਘ ਪੰਨੂ ਦੀ ਰਿਪੋਰਟ।